लो जी सारों नूं प्यार भरी सत श्री अकाल। अज जो दिन हैगा जी सैटरडे ते तरीक हो गई 25 फरवरी, ठीक है जी। ते टाइम 7:45 हो चुके ने जी। अज आप थोड़ा जल्दी उठे, एक वीडियो एडिट की, उस तो बाद फिर आप चाह चू पीती, चाह चू पी के फिर अपने मैडम ने ड्यूटी लाई सी राती। उन्होंने भ्यौते थे ब्लैक वाइट चने, कहते जी तुसीं बनाउणे आ, ठीक है जी। फिर वो आप अज बनाए, हेलो जी आप बनाते चने, आ देखो जी, ठीक है जी। उस तो बाद मैं तो मैडम ने कहा जी अब प्रसादे बनाओ, पर वाइट चनिया करके इन्होंने रात ही मूड बनाया से आपका जी। कहते जी आप पूड़ियाँ खावे, लो जी अब चलेंगे छोले पूड़ियाँ। मैडम अपने कितने लगे हुए हैं, आ देखो जी हम दिखाने। मैडम ने फिर जो रात अपना वादा किया कर रहे हैं पूरा जी, ये आ लो चल रही ने पूड़ियाँ। ऐदा जी ये बस खाण पीण के ही पूरे शौकीन आ रब की कृपा नाल, ठीक है ना जी। जो जी करता फिर बना लीदा, क्योंकि आप हरेक चीज़ एक्सपर्ट हाँ बनाने से। चलो एक्सपर्ट तो नहीं कह सकते, बना आप हरेक चीज़ ले दी आ, जिदा की भी चीज़ आँदी आ वधिया तो वधिया। तुसीं मेरा चैनल कुकिंग वाला देखो जी, उत्ते काफ़ी वीडियो चढ़िया ने। तो बाहर सूरज देवता जी तो आठे मार रहे हैं पूरे, ठीक है जी। हम दिखाने बाहर का व्यू, धुप तो देखो अजकल बड़ी निकल रही है, तो देखो। तो सहजप्रीत सिंह जी ये आराम नाल पए ने, अज उन्होंने की कहते हैं गाला गुला पै चुकी ने। सहजप्रीत सिंह जी हुणी उठे ने, जा देखो गुड मॉर्निंग काका जी, गुड मॉर्निंग। लो जी देखो दर्शन करो सहजप्रीत सिंह जी के, रजाइया लिपटे पैने दे, पेपर सिरते ने, कोई टेंशन नहीं गी। आपना झाटा जहा कटाया होए, बुरे लगते बाल कटाए तेरे डडे, इन्होंने सैट करा, पेपर देने जाना तो बुरा लगेगा बैठा। वैसे पढ़ने वाले मुंडे घट बद्धी थोड़ी शकीन नहीं लगता जी, पढ़ाता मुंडा साडा है, फोन तो ही पढ़ता बस, ये किताबों हाथ नहीं लाता कि नहीं है। कल इन पुछा मैं भी किन्नी तैयारी होगी, कहना जी चैप्टर आप सारे पढ़ते, बस एसे वगैरह तो एप्लीकेशन रहिंदिया ने, वो कहना आप जी अज पढ़ लेंगे। मैडम ने चाय नहीं रखी, तुम पता ही आप चाह दे रोटी खाने, रखो जी रखो महाराज जल्दी करो, टाइम बहुत हो गया, ठीक है ना, टाइम अज बहुत हो गया। लो काम ना करो भुलण भुलण वाले, ठीक है। अच्छा वो साढ़े गुआढ़ियों की कुड़ी हैगी जी, एक साथ रही उन्होंने मोबाइल से पैसे पा दो, आप बस उन्होंने पैसे पाई देने मोबाइल से। वो कहती आंटी पैसे पा दे, मैनू कहती है बीरे, मैं वह बीरा लगवा, फिर वो आंटी लगती है, ठीक है ना जी। जो कि मैं वह बीरा सही लगता वा, तो ये भरदाई है, पर आंटी कहती है आंटी आ कर दे क्यों ये कहती है ना। लो जी मैडम रख लगे ने चाह, ठीक है जी, मेरे को जोगी चाह बना ये तुझे सत श्रीकाल बुलाई नहीं गई, मैं तुम सत श्रीकाल बुलाई नहीं। मैडम तो बिजी ने जी, आ लो इन्हें इन्हों में इन्हों की फेवरेट ने, हम तो चलो थोड़ी घटा दी है, चाको इधर इधर मूँह थोड़ा जहा चाको देख लो जी, कहते नज़र लाती ए नज़र आए। चलो ठीक है जी, फिर आप हम करिए ब्रेकफास्ट, ठीक है। इन कहने हिंदी से नाश्ता कहने, पंजाबी तो कहते हैं रोटी खा लो सवेर दी, ठीक है ना जी। तो उस बाद आप कर देंगे पाद कि 4-5 पाने ने पाद आ साढ़े भी उस छोले पूड़िया होनी है, ठीक है जी। अपनी ड्यूटी के भी छोले पूड़िया होनी है, तो मैडम ने भी छोले पूड़िया पानिया ने जी, ठीक है। चलो कोई नहीं रज के खा लेंगे जवाब, उत्थे नहीं लड़ते रहने वो, ठीक है ना जी। चलो फिर आप करिए जी नाश्ता। सहजप्रीत सिंह जी उठ खड़ो भाई, मैं तेन कद्दा ठालिया, उठ खड़ो, तेरी माँ ने भी तेन कद्दा ठालिया वा, तो जरूरी है मैं गाला खानी आदि ने है, छित्र खाते बगैर उठ नहीं होता, उतों बंद उठ खड़ा करो, कहूँ मैं अपनी लापा कराने हों फालतू की। चलो ठीक है जी, फिर है सहजप्रीत सिंह जी ने मतलब लापा करा के उठना जी, माता जी कर दी जाए चंकी तरह लापा जी,
ਅਤੇ ਫਿਰ ਹੀ ਉੱਠਦਾ ਜੀ ਇਹ। ਚਲੋ ਠੀਕ ਆ ਜੀ, ਓਕੇ ਹਾਂ, ਚਲੋ ਆਪਾਂ ਨਾਸ਼ਤਾ ਕਰਦੇ ਹਾਂ ਅਤੇ ਮਿਲਦਾ ਤੁਹਾਨੂੰ। ਅੱਛਾ ਕਰਦੇ ਜੀ, ਲਓ ਜੀ ਮੈਡਮ ਨੇ ਨਾਸ਼ਤਾ ਰੈਡੀ ਕਰਤਾ, ਇਹ ਆ ਲਓ ਜੀ, ਆ ਚੱਕੋ, ਇਹ ਪੂੜੀਆਂ, ਚਾਹ ਅਤੇ ਆ ਚਣੇ, ਠੀਕ ਆ ਨਾ ਜੀ। ਮੈਡਮ ਚੱਕਦੇ ਨੇ ਫਟੇ ਸਾਡੇ, ਪਰ ਚਣੇ ਆਪਾਂ ਬਣਾਏ ਨੇ, ਦੇਖਿਆ ਮਾੜੇ ਹਲਵਾਈ ਨੂੰ ਬਾਤ ਪਾ ਦਿੰਦੇ ਆਪਾਂ, ਲੱਗੇ ਪੈਣੇ ਮੈਡਮ ਦੇਖ ਲਓ। ਹਜੇ ਲੋਕ ਸਹਿਜਪ੍ਰੀਤ ਸਿੰਘ ਜੀ ਸਾਡੇ ਆਉਣੇ ਆ ਜੀ, ਸਹਿਜਪ੍ਰੀਤ ਸਿੰਘ ਜੀ ਦੁਪਹਿਰੇ ਇਸ ਟਾਈਮ ਘੱਟ ਖਾਂਦੇ ਨੇ, ਉਹ ਦੁਪਹਿਰੇ ਰੋਟੀ ਰੱਜ ਕੇ ਖਾ ਲੈਂਦੇ ਨੇ। ਚਲੋ ਆਪਾਂ ਵੀ ਜੀ ਕਰੀਏ ਨਾਸ਼ਤਾ, ਟਾਈਮ 8:05 ਹੋ ਗਏ ਨੇ, ਅਤੇ ਆਪਾਂ ਰੋਜ਼ ਹੀ ਫਿਰ ਲੇਟ ਹੋ ਜਾਂਦੇ ਹਾਂ, ਆਪਾਂ ਲੇਟ ਨਹੀਂ ਹੋਣਾ ਚਾਹੁੰਦੇ, ਹੁਣ ਆਪਾਂ ਚੱਲੀਏ ਫਿਰ ਟਾਈਮ ਨਾਲ ਹੀ, ਠੀਕ ਆ ਜੀ। ਹੈ 4-5 ਜਿਹੜੀਆਂ ਪਾਉਣੀਆਂ ਪਾ ਦਿਓ, ਉਦੋਂ ਤਾਂ ਖਾ ਹੀ ਲੈਂਦੇ ਨੇ ਉਹ, ਸਾਡੇ ਬੰਦੇ ਹੈਗੇ ਇੱਦਾਂ ਦੇ ਜੀ, ਉੱਥੇ ਖਾ ਖੂ ਲੈਂਦੇ ਨੇ ਉਹ ਨੇੜੇ ਨਾਲ। ਅੱਜ ਮੈਂ ਤੁਹਾਨੂੰ ਜੀ ਦੁਪਹਿਰੇ ਉਹਨਾਂ ਨਾਲ ਜ਼ਰੂਰ ਮਿਲਾਵਾਂਗਾ, ਇਕੱਲੇ ਇਕੱਲੇ ਬੰਦੇ ਨਾਲ ਤੁਹਾਨੂੰ ਮਿਲਾਵਾਂਗਾ ਜੀ ਪੱਕਾ, ਕਿਉਂਕਿ ਜੀ ਰੋਜ਼ ਹੀ ਟਾਈਮ ਮੈਨੂੰ ਕਹਿ ਦੇਣਾ ਕਿ ਮਿਲਾਵਾਂਗੇ, ਅਤੇ ਤੁਹਾਨੂੰ ਦੱਸਾਂਗੇ ਵੀ ਹਸਪਤਾਲ ਦਾ ਨਾਂ ਕਿਹੜਾ ਜਿੱਥੇ ਆਪਾਂ ਕੰਮ ਕਰਦੇ ਹਾਂ, ਠੀਕ ਹੈ ਨਾ ਜੀ। ਚਲੋ ਫਿਰ ਆਪਾਂ ਨਾਸ਼ਤਾ ਕਰੀਏ, ਮੈਡਮ ਤਾਂ ਲੱਗੇ ਪੈਣ ਆਪਾਂ ਬਣਾਉਣ ਤੋਂ ਵੱਧ ਦਾ, ਠੀਕ ਹੈ ਨਾ ਜੀ। ਚਣੇ ਆਪਣੀ ਰੋਟੀ ਪੈਕਿੰਗ ਹੋ ਰਹੀ ਆ, ਅਤੇ ਆਪਣਾ ਨਾਸ਼ਤਾ ਰੈਡੀ ਆ, ਉਹਦੇ ਵਿੱਚ ਅਗਰ ਠੰਡਾ ਹੋ ਜਾਵੇ, ਠੀਕ ਹੈ ਨਾ ਜੀ, ਆਪਾਂ ਖਾਈਏ ਅਤੇ ਚੱਲੀਏ ਫਿਰ, ਠੀਕ ਹੈ ਜੀ। ਮਿਲਦੇ ਹਾਂ ਤੁਹਾਨੂੰ ਅੱਜ ਦੁਪਹਿਰੇ ਪੱਕਾ, ਅੱਜ ਦੁਪਹਿਰੇ ਤੁਹਾਡੀ ਲੰਚ ਟਾਈਮ ਜ਼ਰੂਰ ਮਿਲਾਂਗੇ, ਠੀਕ ਹੈ। ਬਾਕੀ ਫਿਰ ਉੱਥੋਂ ਆ ਕੇ ਸ਼ਾਮ ਮਿਲਾਂਗੇ। ਆਪਾਂ ਆ ਗਏ ਡਿਊਟੀ ਤੋਂ ਘਰੇ, ਟਾਈਮ 7:35 ਹੋ ਗਏ ਜੀ, ਠੀਕ ਹੈ ਜੀ। ਅਤੇ ਆਉਂਦੇ ਸਾਰ ਹੀ ਲਓ ਜੀ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਂਦੇ ਹਾਂ, ਇਹ ਸਾਡੀ ਕੁੜੀ ਵਾਪਸ ਆ ਗਈ ਦਾਦੀ ਕੋਲ ਜਾ ਕੇ, ਅਤੇ ਮੈਡਮ ਸਵੇਰੇ ਵੀ ਰਸੋਈ ਜੀ ਹੁੰਦੇ ਨੇ, ਸ਼ਾਮ ਨੂੰ ਵੀ ਰਸੋਈ 'ਚ। ਅੱਜ ਕੀ ਬਣਾਇਆ ਵੱਡੇ ਆਪਾਂ? ਅੱਛਾ ਜੀ, ਆਪਾਂ ਸਵੇਰੇ, ਅੱਜ ਮੈਂ ਸਵੇਰੇ ਚਣੇ ਬਣਾ ਕੇ ਗਿਆ ਸੀ, ਮੈਡਮ ਕਹਿੰਦੇ ਉਹੀ ਪਏ ਸੀ, ਉਹਨਾਂ ਨਾਲ ਹੀ ਸਾਰਨਾ। ਆਹ ਸਾਡਾ ਚਿੱਟਾ, ਇਹਨੂੰ ਕਹੀ ਵਾਲ ਕਟਾ ਲਾ, ਇਹਨੇ ਵਾਲ ਨਹੀਂ ਕਟਾਏ, ਉਵੇਂ ਝੱਟੇ ਲਈ ਫਿਰੀ ਜਾਂਦਾ। ਕੱਲ੍ਹ ਪਰਸੋਂ ਦਾ ਪੇਪਰ ਆ, ਕੱਲ੍ਹ ਨੂੰ ਲਿਖਿਆ, ਇਹ ਕਹਿੰਦੇ ਵੀ ਕਿਤਾਬ ਨਹੀਂ, ਫਿਰ ਪੜ੍ਹਦਾ ਪੜ੍ਹਦਾ ਮੈਨੂੰ ਪਤਾ ਹੀ ਆ ਸਹੀ ਆ ਇਹ ਫੋਨ। ਲਓ ਜੀ ਇਹ ਮੇਰੇ ਖਾਲ ਈਵਨਿੰਗ ਵਾਕ ਕਰਿਆ ਨਾ, ਕਰਿਆ ਨਾ ਈਵਨਿੰਗ ਵਾਕ, ਵੈਰੀ ਗੁੱਡ। ਤੂੰ ਵੀ ਕੀਤੀ ਈਵਨਿੰਗ ਵਾਕ ਅੱਜ? ਅੱਜ ਤਾਂ ਮੈਡਮ ਨੇ ਮਾਰਨਿੰਗ ਅਤੇ ਪਲੱਸ ਈਵਨਿੰਗ ਦੋ ਇਕੱਠੀਆਂ। ਅੱਛਾ ਮਾਰਨਿੰਗ ਨੇ ਅੱਜ ਘੱਟ ਕੀਤੀ, ਕਿਉਂਕਿ ਲੇਟ ਉੱਠੇ ਸੀਗੇ ਜੀ ਅੱਜ, ਦੱਸਿਆ ਸੀਗਾ ਵੀ ਅੱਜ ਮੈਂ ਹੀ ਪਹਿਲਾਂ ਉੱਠੀ, ਉੱਠ ਕੇ ਆਪਾਂ ਚਾਹ ਪਾਣੀ ਬਣਾਇਆ, ਮੇਰੀ ਡਿਊਟੀ ਲਾਈ ਸੀ ਕਿ ਤੁਸੀਂ ਆਹ ਬਣਾਉਣੇ ਆ ਜੀ ਚਣੇ, ਆਪਾਂ ਫਿਰ ਚਣੇ ਬਣਾਏ, ਹਜੇ ਤਾਂ ਘਰੇ ਲਓ ਜੀ ਸਵਾਦ ਨਾਲ ਖਾਂਦੇ ਨੇ। ਮੈਡਮ ਨੇ ਕੱਢੀ ਸੀ ਪੂੜੀਆਂ ਸਵੇਰੇ, ਅੱਜ ਇੱਕ ਤੁਹਾਡੇ ਨਾਲ ਵਾਅਦਾ ਕੀਤਾ ਸੀ ਮੈਂ ਜੀ, ਉਹ ਥੋੜ੍ਹਾ ਜਿਹਾ ਪੂਰਾ ਨਹੀਂ ਹੋਇਆ, ਕਿ ਮੈਂ ਤੁਹਾਨੂੰ ਕਿਹਾ ਸੀਗਾ ਜੀ ਮੈਂ ਅੱਜ ਉੱਥੇ ਦਫ਼ਤਰ ਦੇ ਵਿੱਚ ਤੁਹਾਨੂੰ ਬੰਦਿਆਂ ਨੂੰ ਬੁਲਾਊਂਗਾ। ਅੱਜ ਉੱਥੇ ਕੰਮ ਹੀ ਇੰਨਾ ਬਿਜ਼ੀ ਸੀਗਾ ਕਿ ਸਾਡੇ ਹਾਈ ਬੌਸ ਆ ਗਏ ਸੀਗੇ ਜੀ, ਹੋਸਪਿਟਲ ਦੇ ਮਾਲਕ, ਅੱਜ ਉਹਨਾਂ ਨਾਲ ਮੀਟਿੰਗਾਂ ਬਣੀਆਂ ਸੀਗੀਆਂ। ਸਾਡੀਆਂ ਤਾਂ ਚਲੋ ਸਾਡੀ ਤਾਂ ਘੱਟ ਹੀ ਹੁੰਦੀ ਆ ਮੀਟਿੰਗ, ਸਾਡੇ ਇੰਚਾਰਜ ਸੀਗੇ, ਉਹਨਾਂ ਨੂੰ ਡਾਟਾ ਵਗੈਰਾ ਰੈਡੀ ਕਰਕੇ ਦੇਣਾ ਸੀ, ਅਤੇ ਇਸ ਕਰਕੇ ਉਹਨਾਂ ਨੂੰ ਨਹੀਂ ਮਿਲਾ ਪਾਏ। ਕੋਈ ਨਹੀਂ ਜੀ, ਜਲਦੀ ਤੁਹਾਨੂੰ ਮਿਲਾਵਾਂਗੇ, ਜੇ ਸੋਮਵਾਰ ਟਾਈਮ ਲੱਗਿਆ ਤਾਂ ਸੋਮਵਾਰ ਸਹੀ। ਸਹਿਜਪ੍ਰੀਤ ਸਿੰਘ ਜੀ ਪਤਾ ਨਹੀਂ ਵਾਰ ਵਾਰ ਸ਼ੀਸ਼ੇ ਮੂਹਰੇ ਜਾ ਜਾ ਪਤਾ ਨਹੀਂ ਕੀ ਦੇਖੀ ਜਾਂਦੇ ਨੇ, ਵਾਲ ਸਵੇਰੇ ਕਟਾ ਤਾਂ ਲੈਣੇ ਹੁਣ ਇਹ। ਹੈਂ ਕੱਲ੍ਹ ਨੂੰ ਲਓ ਜੀ, ਇਹਦੀ ਖਾਤਰ ਸਪੈਸ਼ਲ ਸਵੇਰੇ ਘਰ ਨਾਹੀ ਸਾਹਿਬ ਆ ਰਹੇ ਨੇ, ਸਰਦਾਰ ਗੁਰਜੀਤ ਸਿੰਘ ਜੀ, ਇਹਦੇ ਚਾਚਾ ਹੀ ਲੱਗਦੇ ਆ ਉਹ ਨਾਈ ਦਾ ਕੰਮ ਜਾਣਦੇ ਨੇ ਹੁਣ, ਇਹ ਹੁਣ ਆਏ ਸੀ, ਉਹ ਕਹਿੰਦੇ ਹੁਣ ਕੱਟ ਦਿੰਦੇ ਹਾਂ, ਇਹ ਜਨਾਬ ਕਹਿੰਦੇ ਨਹੀਂ ਜੀ ਵੀ ਸਵੇਰੇ ਕਟਾਵਾਂਗੇ, ਕਹਿੰਦੇ ਸਵੇਰੇ ਤਾਜ਼ੇ ਤਾਜ਼ੇ ਵਧੀਆ ਲੱਗਾਂਗੇ, ਠੀਕ ਹੈ ਜੀ। ਕੁੜੀ ਸਾਡੀ ਵਾਪਸ ਆ ਗਈ ਦਾਦੀ ਕੋਲੋਂ, ਇਹਦਾ ਕੰਨ ਦੁਖਦਾ ਸੀ ਪਰ ਹੁਣ ਕਹਿੰਦੀ ਠੀਕ ਆ ਇਹ, ਅਤੇ ਸਹਿਜਪ੍ਰੀਤ ਸਿੰਘ ਜੀ ਦੇਖ ਲਓ ਤੁਹਾਡੇ ਸਾਹਮਣੇ ਫਿਰਦੇ ਨੇ ਗੜੇ ਕੱਢਦੇ, ਅੱਜ ਤਾਂ ਇਹਨਾਂ ਨੇ ਸ਼ਰਟ ਚੇਂਜ ਕਰ ਲਈ ਜੀ, ਵਾਈਟ ਸ਼ਰਟ ਨਵੀਂ ਪਾ ਲਈ ਆ, ਇਹ ਵੀ ਇਹਨਾਂ ਨੂੰ ਲੈ ਕੇ ਦਿੱਤੀ ਸੀ, ਇਹ ਲੈ ਕੇ ਦਿੱਤੀ ਸੀ ਇਹਨਾਂ ਨੂੰ, ਇਹ ਨਹੀਂ ਵਧੀਆ ਲੱਗਦੇ ਪਾਈ ਇਹਦਾ, ਉਹਦੇ ਨਾਲ ਉਹ ਵੀ ਵਧੀਆ, ਵੈਸੇ ਵੀ ਵਧੀਆ ਆਉਂਦਾ ਹੈ ਨਾ। ਚਲੋ ਜੀ ਬਸ ਮੈਡਮ ਬਣਾਉਣਗੇ ਹੁਣ ਡਿਨਰ, ਤਿਆਰੀ ਕਰ ਰਹੇ ਨੇ ਉਹ, ਉਹਨਾਂ ਨੇ ਆਟਾ ਉਟਾ ਗੁੰਨ ਲਿਆ, ਬਾਬਾ ਫਿਰ ਖਾਂਦੇ ਹਾਂ ਰੋਟੀ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਜੀ ਆਪਣੇ ਟੇਬਲ 'ਤੇ, ਆਪਣੇ ਛੋਟੇ ਜਿਹੇ ਡਾਇਨਿੰਗ ਟੇਬਲ 'ਤੇ ਮਿਲਾਂਗੇ ਤੁਹਾਨੂੰ, ਠੀਕ ਹੈ ਜੀ। ਬੈਠ ਕੇ ਖਾਵਾਂਗੇ ਰੋਟੀਆਂ, ਅਤੇ ਫਿਰ ਆਪਾਂ ਥੋੜ੍ਹਾ ਦੇਖਾਂਗੇ ਟੀ ਵੀ,
ਅਤੇ ਫਿਰ ਆਪਾਂ ਪੈਣ ਦੀ ਪਿਕਚਰ ਕਰਾਂਗੇ, ਠੀਕ ਹੈ ਜੀ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਡਾਇਨਿੰਗ ਟੇਬਲ 'ਤੇ ਜੀ। ਲਓ ਜੀ ਮੈਡਮ ਬਹਿ ਗਏ ਨੇ, ਦੇਖੋ ਇੱਧਰ ਰਾਸ਼ਨ ਪਾਣੀ ਦੀ ਕਰ ਰਹੇ ਨੇ ਵੇਟ। ਡਾਇਨਿੰਗ ਟੇਬਲ 'ਤੇ ਬੈਠੇ ਨੇ, ਸਾਡਾ ਹੀ ਡਾਇਨਿੰਗ ਟੇਬਲ ਆ ਛੋਟਾ ਜਿਹਾ ਜੀ। ਮੈਡਮ ਕਰ ਰਹੇ ਰਾਸ਼ਨ ਪਾਣੀ ਦੀ ਵੇਟ ਵੀ ਕਦੋਂ ਰਾਸ਼ਨ ਪਾਣੀ ਆਵੇ ਅਤੇ ਆਪਾਂ ਸ਼ੁਰੂ ਹੋਈਏ। ਰਾਸ਼ਨ ਪਾਣੀ ਸਹਿਜਪ੍ਰੀਤ ਸਿੰਘ ਜੀ ਉੱਧਰ ਦੇਖੋ ਤੁਹਾਡੇ ਸਾਹਮਣੇ, ਉਹ ਦੇਖੋ ਇਹਨੇ ਜੀ ਸਾਡੇ ਸਹਿਜਪ੍ਰੀਤ ਸਿੰਘ ਜੀ ਰਾਸ਼ਨ ਪਾਣੀ ਪਾ ਰਹੇ ਨੇ। ਮੈਡਮ ਨੇ ਡਿਊਟੀ ਲਾ ਤੀ ਇਹਨਾਂ ਦੀ ਕਿ ਰਾਸ਼ਨ ਪਾਣੀ ਕਰਕੇ ਤਹੀਂ ਪਾਉਣਾ। ਉਹ ਦੇਖੋ ਲੱਗ ਗਏ ਨਾ, ਉਹ ਕੁੜੀ ਰਾਸ਼ਨ ਪਾਣੀ ਬਣਾ ਰਹੀ ਆ ਅਤੇ ਸਰਦਾਰ ਸਹਿਜਪ੍ਰੀਤ ਸਿੰਘ ਜੀ ਰਾਸ਼ਨ ਪਾਣੀ ਪਾ ਰਹੇ ਨੇ। ਚਲੋ ਜੀ ਲਿਆਉਣ ਤੋਂ ਪਾ ਕੇ ਸਹਿਜਪ੍ਰੀਤ ਸਿੰਘ ਰਾਸ਼ਨ ਪਾਣੀ ਫਿਰ ਖਾਂਦੇ ਹਾਂ ਆਪਾਂ। ਆਪਾਂ ਵੀ ਵੇਟ ਕਰ ਰਹੇ ਹਾਂ ਕਿ ਸਹਿਜਪ੍ਰੀਤ ਸਿੰਘ ਜੀ ਆਉਣ ਅਤੇ ਰਾਸ਼ਨ ਪਾਣੀ ਪਾ ਕੇ ਲਿਆਉਣ ਅਤੇ ਆਪਾਂ ਵੀ ਖਾਈਏ। ਭੁੱਖ ਬਹੁਤ ਲੱਗੀ ਪਈ ਆ ਮੈਡਮ ਨੇ ਤਾਂ ਦੇਖੋ ਇੱਧਰ ਬੈਠਿਆ ਨਾ, ਐਂ ਆਉਂਦੀ ਆ ਨਹਾਉਂਦੇ ਨਹੀਂ ਧੋਦੇ ਨਹੀਂ ਨਹਾ ਲਵੋ ਤਾਂ। ਦੇਖੋ ਜੀ ਮਹੀਂ ਵਾਲਾ ਗਰਮ ਪਾਣੀ ਨਾਲ ਨਹਾਉਣਾ, ਇਹ ਹੁਣ ਠੰਡੇ ਨਾਲ ਨਹਾਉਣ ਲੱਗ ਗਏ ਕਿਉਂਕਿ ਆਪਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਜੀ, ਮੇਰੀ ਬੈਕ ਪੇਨ ਹੋਣ ਲੱਗ ਜਾਂਦਾ ਠੰਡੇ ਪਾਣੀ ਨਾਲ। ਸਹਿਜਪ੍ਰੀਤ ਓਏ ਲੈ ਆਓ ਕਾਕਾ, ਉਹ ਲੈ ਆਓ ਲੈ ਆ। ਲਓ ਜੀ ਤੁਹਾਨੂੰ ਦਿਖਾ ਰਿਹਾ ਸਹਿਜਪ੍ਰੀਤ ਸਿੰਘ ਜੀ ਆਉਣਗੇ। ਇਹ ਛੋਟਾ ਜਿਹਾ ਆਪਣਾ ਦੇਖੋ ਟੇਬਲ ਆ, ਬਸ ਸਜਾ ਲੈਣੇ ਆਪਾਂ ਹੁਣੇ ਹੀ। ਮੈਡਮ ਬਹਿ ਗਏ, ਗੁੜੀ ਆਪਣੀ ਆ ਗਈ ਹੈ ਜੀ, ਉਹ ਬਣਾ ਰਹੀ ਆ ਰੋਟੀ ਅਤੇ ਆਪਾਂ ਬੈਠ ਕੇ ਖਾਵਾਂਗੇ, ਠੀਕ ਆ ਜੀ। ਹੁਣ ਖਾ ਲਈਏ ਫਿਰ ਅਤੇ ਤੁਹਾਨੂੰ ਮਿਲਦੇ ਹਾਂ ਬਾਅਦ, ਠੀਕ ਆ ਜੀ। ਚਲੋ ਜੀ ਆਪਾਂ ਦੇਖੋ ਜੀ ਆਪਣਾ ਡਿਨਰ ਹੋ ਗਿਆ, ਹੁਣ ਆਪਾਂ ਗਦੇ ਵਾਂਗੂ ਲੜ ਰਹੇ ਹਾਂ। ਉਹ ਦੇਖੋ ਰਜਾਈਆਂ 'ਚ ਇੱਧਰ ਸਹਿਜਪ੍ਰੀਤ ਸਿੰਘ ਜੀ ਦਾ ਉਹ ਰੂਟੀਨ ਵਾਲਾ ਕੰਮ, ਫੋਨ ਹੱਥ 'ਚ ਫੜਿਆ ਹੋਇਆ, ਐੱਲ ਈ ਡੀ ਆਪਣੀ ਹਜੇ ਬੰਦ ਆ, ਇਹਦਾ ਬਟਨ ਆਪਾਂ ਦੱਬਤਾ, ਠੀਕ ਆ ਜੀ। ਆ ਲਓ ਚੱਲ ਪਈ, ਬਸ ਹੁਣੇ ਆਪਾਂ ਥੋੜ੍ਹੀ ਦੇਰ ਦੇਖਾਂਗੇ। ਇਹ ਗਦੇ ਵਾਂਗੂ ਲੜ ਰਹੇ ਨੇ, ਰਾਸ਼ਨ ਪਾਣੀ ਜ਼ਿਆਦਾ ਹੋ ਗਿਆ ਅੱਜ, ਹੁਣ ਹਿੱਲ ਨਹੀਂ ਹੁੰਦਾ। ਕਿਉਂ ਬਈ ਹੈ ਕਲਿੰਦਰ ਵੀਰੇ, ਉਹ ਕਹਿੰਦੇ ਹੈ ਬੋਲ ਵੀ ਨਹੀਂ ਹੁੰਦਾ, ਹਿੱਲ ਤੱਕ ਵੱਸ ਰਿਹਾ, ਬੋਲ ਵੀ ਨਹੀਂ ਹੁੰਦਾ ਵੀ ਹਾਂ ਬਈ ਅਸੀਂ ਰਾਸ਼ਨ ਜ਼ਿਆਦਾ ਹੋ ਗਿਆ, ਬੋਲ ਵੀ ਨਹੀਂ ਹੁੰਦਾ। ਦੱਸ ਇੱਦਾਂ ਦੀ ਹਾਲ ਹੈ ਸਹਿਜਪ੍ਰੀਤ ਸਿੰਘ ਜੀ, ਹੋਵੇ ਪਏ ਨੇ ਆਪਣੇ ਫੋਨ 'ਚ, ਇਹ ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰ ਰਹੇ ਨੇ। ਚਲੋ ਠੀਕ ਆ ਜੀ ਫਿਰ, ਹੈ ਆਪਾਂ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗਦੀਆਂ ਨੇ ਜੀ ਮੈਨੂੰ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸ਼ੇਅਰ ਵੱਧ ਤੋਂ ਵੱਧ ਕਰੋ, ਠੀਕ ਹੈ ਜੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੈਨੂੰ, ਤਾਂ ਜੋ ਆਪਾਂ ਆਪਣੀਆਂ ਵੀਡੀਓ ਥੋੜ੍ਹੀਆਂ ਜਿਹੀਆਂ ਸੁਧਾਰ ਸਕੀਏ ਹੋਰ, ਠੀਕ ਹੈ ਜੀ।